ਪਹਿਲਾਂ ਆਪਾਂ ਡਿਸਕਸ਼ਨ ਕਰ ਲੈਂਦੇ ਆ ਵੀ ਆਪਾਂ ਕੀਬੋਰਡ ਕਿਹੜਾ ਯੂਜ਼ ਕਰਨਾਗਾ। ਕੀਬੋਰਡ ਦੋ ਟਾਈਪਸ ਦੇ ਹੁੰਦੇ ਹੈਗੇ ਬੇਸਿਕਲੀ। ਇੱਕ ਤਾਂ ਹੁੰਦਾ ਆਪਣਾ ਚਿਕਲੇਟ ਕੀਬੋਰਡ, ਇੱਕ ਹੁੰਦਾ ਆਪਣਾ ਮਕੈਨੀਕਲ ਕੀਬੋਰਡ। ਚਿਕਲੇਟ ਕੀਬੋਰਡ ਕਿਹੜਾ ਹੁੰਦਾਗਾ, ਮਤਲਬ ਜਿਹਦੀਆਂ ਜਿਹੜੀਆਂ ਕੀਜ਼ ਹੁੰਦੀਆਂ ਨਾ ਉਹ ਫਲੈਟ ਹੁੰਦੀਆਂ, ਲਾਈਕ ਜਿਵੇਂ ਆਪਣੇ ਲੈਪਟਾਪ ਤੇ ਕੀਜ਼ ਫਲੈਟ ਹੁੰਦੀਆਂ, ਬਟ ਕੀਬੋਰਡ ਤੇ ਤਾਂ ਥੋੜੀਆਂ ਥੋੜੀਆਂ ਉੱਠੀਆਂ ਹੁੰਦੀਆਂ, ਬਟ ਉਹ ਹੁੰਦਾ ਚਿਕਲੇਟ ਕੀਬੋਰਡ ਹੈਗਾ। ਸੌਫਟ ਹੁੰਦੀਆਂ ਕੀਜ਼, ਆਵਾਜ਼ ਨਹੀਂ ਹੁੰਦੀਗੀ, ਠੀਕ ਆ। ਉਹਨਾਂ ਦੇ ਵਿੱਚ ਮਤਲਬ ਜਦੋਂ ਆਪਾਂ ਪ੍ਰੈਸ ਕਰ ਦਿਆਂਗੇ ਜ਼ਿਆਦਾ ਆਪਾਂ ਨੂੰ ਆਵਾਜ਼ ਨਹੀਂ ਸੁਣਦੀਗੀ। ਉਸ ਦੀ ਉਲਟਾ ਮਕੈਨੀਕਲ ਕੀਬੋਰਡ ਜਿਹੜਾ ਹੁੰਦਾ ਉਸ ਦੇ ਵਿੱਚ ਕੀਜ਼ ਆ ਉਹ ਉੱਠੀਆਂ ਹੁੰਦੀਆਂ। ਮੈਂ ਤੁਹਾਨੂੰ ਸਾਈਡ ਤੇ ਫੋਟੋਆਂ ਲਾ ਦੂੰਗੀ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਆ ਜਿਹੜਾ ਲੌਗੀਟੈਕ ਵਾਲਾ ਕੀਬੋਰਡ ਹੈਗਾ, ਇਹ ਹੈਗਾ ਮੇਰੇ ਕੋਲ K120 ਫੁੱਲ ਨੇਮ ਹੈ ਇਸਦਾ। ਇਸ ਦੀਆਂ ਜਿਵੇਂ ਕੀਜ਼ ਆ ਨਾ ਉੱਪਰ ਨੂੰ ਉੱਠੀਆਂ ਹੋਈਆਂ। ਮੈਂ ਦੋ ਕੀਬੋਰਡ ਪਰਸਨਲ ਸੁਜੈਸਟ ਕਰਨਾ ਚਾਹੁੰਦੀ ਹੈਗੀ, ਜਿਹੜੇ ਮੈਂ ਯੂਜ਼ ਕੀਤੀ ਹੈਗੀ, ਮੈਨੂੰ ਵਧੀਆ ਲੱਗੀ ਹੈਗੀ। ਇੱਕ ਤਾਂ ਹੈਗਾ HP ਦਾ 150 ਕੀਬੋਰਡ, ਐਂਡ ਦੂਜਾ ਹੈਗਾ ਲੌਗੀਟੈਕ ਦਾ K120 ਕੀਬੋਰਡ। ਮੈਂ ਤੁਹਾਨੂੰ ਦੋਨਾਂ ਦੀਆਂ ਇੱਥੇ ਪਿਕਸ ਲਗਾ ਦੂੰਗੀ।